ਸਲਾਮ ਅਲੈਕੁਮ ਭਾਈ ਜਾਨ, ਕੀ ਹਾਲ? ਠੀਕ ਹੋ? ਲਓ ਜਾ ਭਾਈ ਜਾਨ, ਇਹ ਸਬਦ ਮੋਤੀਆਂ ਵਾਲਾ ਮੇਰਾ ਭਾਈ ਜਾਨ ਜੋੜਾ, ਠੀਕ ਹੈ? ਪਹਿਲੀ ਦਫ਼ਾ ਨੇ ਧਾਗਾ ਸਾਫ਼ ਕੀਤਾ ਮੇਰਾ ਭਾਈ, ਠੀਕ ਹੈ? ਤੁਹਾਨੂੰ ਉਹਨਾਂ ਦੀਆਂ ਅੱਖਾਂ ਦਾ, ਪਰਾਂ ਦਾ, ਹਰ ਚੀਜ਼ ਦਾ ਸ਼ੌਂਕ ਕਰਵਾਵਾਂਗੇ। ਓਲਡ ਕਲਾਸ ਦੇ ਭਾਣ, ਸਬਜ਼ ਮੋਤੀਆਂ ਵਾਲੇ, ਠੀਕ ਹੈ ਮੇਰਾ ਭਾਈ ਜਾਨ? ਇਹਨਾਂ ਦੇ ਮਾਂ ਬਾਪ ਦਾ ਵੀ ਸ਼ੌਂਕ ਕਰਨਾ ਆਵੇ, ਉਹ ਵੀ ਹੋ ਜਾਏਗਾ ਮੇਰਾ ਭਾਈ, ਠੀਕ ਹੈ? ਜਿਹਦੇ ਪੈਰ 'ਚ ਠੱਲ ਪਈ ਹੈ, ਪੱਠੀ ਹੈ ਮੇਰਾ ਭਾਈ, ਆਹ ਪੱਠਾ ਮੇਰਾ ਭਾਈ, ਠੀਕ ਆ। ਲਓ ਭੈਣ, ਇਹਨਾਂ ਦੀਆਂ ਅੱਖਾਂ ਦੇ ਰਿੰਗ ਦੇਖ ਲਓ, ਜ਼ਰੇ ਦੇਖ ਲਓ, ਆਖਰਲਾ ਕੜਾ ਵੀ ਮੇਰਾ ਭਾਈ ਦੇਖ ਲਓ। ਇਹਨਾਂ 'ਚ ਲਾਲ ਜ਼ਰੇ ਮਹਿਸੂਸ ਹੁੰਦੇ ਹੋਣੇ ਆ ਭੈਣ, ਪਿਓਰ ਕਿਸੇ ਚੀਜ਼ ਦਾ ਵੀ ਇਹਨਾਂ 'ਚ ਕਰਾਸ ਨਹੀਂ ਹੈਗਾ, ਕਿਸੇ ਚੀਜ਼ ਦਾ ਵੀ ਇਹਨਾਂ 'ਚ ਕਰਾਸ ਨਹੀਂ ਹੈਗਾ ਮੇਰਾ ਭਾਈ। ਲਓ ਮੇਰਾ ਭਾਈ, ਇਹਦੇ ਪੱਲੇ 'ਤੇ ਗੌਰ ਕਰ ਲਓ ਮੇਰਾ ਭਾਈ, ਠੀਕ ਆ। ਇਹ ਆਖਰਲੀਆਂ ਕਣੀਆਂ ਖੋਲ੍ਹ ਕੇ ਦਿਖਾਉਣੀਆਂ ਪੈਣਗੀਆਂ, ਔਰ ਸਾਰੀਆਂ ਕਣੀਆਂ ਥੱਲੇ ਲੈ ਜਾਊਗੀ। ਲਓ ਮੇਰਾ ਭਾਈ, ਠੀਕ ਆ, ਬਗਲ 'ਤੇ ਗੌਰ ਕਰ ਲਓ, ਕਿਸੇ ਤਰੀਕੇ ਨਾਲ ਭਾਣ ਅੰਦਰ ਵਾੜ ਕੇ ਜਾਂ ਅੰਦਰ ਨਹੀਂ ਕੀਤੀ ਹੈ ਮੇਰਾ ਭਾਈ। ਇਹ ਐਲੋ ਜੀ, ਠੀਕ ਆ, ਬਾਹਰ ਕੱਢਣੀਆਂ ਪੈਣਗੀਆਂ। ਲਓ ਮੇਰਾ ਭਾਈ, ਦੁੰਬ 'ਤੇ ਗੌਰ ਕਰ ਲਓ, ਠੀਕ ਆ ਮੇਰਾ ਭਾਈ, ਕੈਸੀ ਇੱਕ ਪੱਤਰ ਦੀ ਦੁੰਬ ਬਣੀ ਹੋਈ ਹੈ ਮੇਰਾ ਭਾਈ, ਜਿੱਦਾਂ ਮਰਜ਼ੀ ਇਹਨੂੰ ਵੇਖੋ ਮੇਰਾ ਭਾਈ। ਲਓ ਮੇਰਾ ਭਾਈ, ਇਹਦੇ ਪੰਜੇ ਦੇਖ ਲਓ, ਇਹਦੇ ਨਾਖਨੂਆਂ ਦਾ ਕਲਰ, ਇਹਦੇ ਮੋਹਰੇ ਦਾ ਕਲਰ, ਇਹਦੀਆਂ ਪਲਕਾਂ ਦਾ ਕਲਰ ਦੇਖੋ ਮੇਰਾ ਭਾਈ। ਦੂਸਰੀ ਸਾਈਡ ਦਾ ਵੀ ਕੁੰਦਾ ਦੇਖ ਲਓ, ਕੈਸੀਆਂ ਸੱਤਵੀਂ ਦੇ ਥੱਲੇ ਦੋਨੇ ਕੰਨੀਆਂ ਲੈ ਜਾਏਗੀ ਮੇਰਾ ਭਾਈ, ਠੀਕ ਆ, ਦੇਖੋ, ਠੀਕ ਆ ਮੇਰਾ ਭਾਈ ਜਾਨ। ਲਓ ਭੈਣ, ਪੱਠੇ ਦੀਆਂ ਭੈਣ ਰਿੰਗ ਚੈੱਕ ਕਰੋ, ਤੇ ਲਾਲ ਜ਼ਰੇ ਚੈੱਕ ਕਰੋ, ਪਿਓਰ ਸਿਆਲਕੋਟੀ ਭੈਣ, ਇੱਕ ਰੱਤੀ ਦਾ ਵੀ ਇਹਨਾਂ 'ਚ ਕਰਾਸ ਨਹੀਂ। ਆਖਰਲਾ ਰਿੰਗ ਚੈੱਕ ਕਰੋ, ਔਰ ਗੁਲਾਬੀ ਜ਼ਰੇ ਚੈੱਕ ਕਰੋ ਮੇਰਾ ਭਾਈ, ਠੀਕ ਆ। ਪਹਿਲਾ ਧਾਕਾ ਸਾਫ਼ ਕੀਤਾ ਮੇਰਾ ਭੈਣ ਨੇ ਜੀ, ਅਜੇ ਤਾਂ ਇਹਨਾਂ ਨੇ ਗੂੜੇ ਹੋਣਾ ਆ। ਲਓ ਮੇਰਾ ਭਾਈ, ਕਬੂਤਰ ਦਾ ਵੀ ਪੱਲਾ ਚੈੱਕ ਕਰੋ, ਇਹਦੀਆਂ ਵੀ ਤਿੰਨ ਕਣੀਆਂ ਬਾਹਰ ਕੱਢਣੀਆਂ ਪੈਣਗੀਆਂ, ਦਸਵੀਂ ਛੋਟੀ, ਨੌਵੀਂ ਬੜੀ, ਫਿਰ ਅੱਠਵੀਂ ਛੋਟੀ ਮੇਰਾ ਭਾਈ, ਦੇਖੋ। ਲਓ ਮੇਰਾ ਭਾਈ ਦੀ ਦੁੰਬ ਦੇਖੋ, ਅਨਗੋਡ ਦੇਖੋ, ਠੀਕ ਹੈ। ਹੈਲੋ ਮੇਰਾ ਭਾਈ, ਜਿੱਦਾਂ ਮਰਜ਼ੀ ਦੁੰਬ ਨਹੀਂ ਖੋਲ੍ਹੇਗਾ ਮੇਰਾ ਭਾਈ। ਲਓ ਮੇਰਾ ਭਾਈ, ਪੰਜਿਆਂ ਦਾ ਸ਼ੌਂਕ ਕਰ ਲਓ। ਲਓ ਮੇਰਾ ਭਾਈ, ਹੱਡੀ ਜੋੜ ਦੀ ਹਰ ਚੀਜ਼ ਦੀ ਗਰੰਟੀ, ਹੱਡੀ ਜੋੜ ਦਾ ਇੱਕ ਉਂਗਲ ਤੋਂ ਵੱਧ ਫਾਸਲਾ ਹੋਵੇ ਜ਼ਿੰਮੇਦਾਰ ਭਾਈ, ਜੋੜ ਬੰਦ ਬਿਲਕੁਲ, ਮਾਦੀ ਦੇ ਹਲਕੇ ਜੇ ਉਹ ਵੀ ਆਂਡੇ ਦਿੱਤੇ ਉਹਦੀ ਵਹਿ ਨਾ। ਲਓ ਮੇਰਾ ਭਾਈ, ਠੀਕ ਹੈ ਜੀ, ਇਨਸ਼ਾਅੱਲਾ ਪਹਿਲੇ ਧਾਗਾ ਸਾਫ਼, ਇਹਦੇ ਮਾਂ ਬਾਪ ਦਾ ਸ਼ੌਂਕ ਕਰਨਾ ਹੋਵੇ ਉਹ ਵੀ ਹੋ ਜਾਏਗਾ ਮੇਰਾ ਭਾਈ, ਹਰ ਚੀਜ਼ ਦਾ ਸ਼ੌਂਕ ਹੋ ਜਾਏਗਾ ਇਹਦਾ।